सोशल हिस्टरी ऑफ रूरल पंजाब। यह म्यूजियम जिहड़ा हैगा वर्ल्ड रिनाउंड पंजाब एग्रीकल्चर यूनिवर्सिटी लुधियाणा दे विच स्थित है। ये साढ़े फॉरवर्ड वाइस चांसलर डॉक्टर एम एस रंधावा की सोच सी। तो इहदा जो मुख उद्देश सी ओह इह सी कि असी जिहड़ी साढ़ी सोशल हिस्टरी है पंजाब की उहनूं प्रिजर्व करिए। तो ये जी मेजर अट्रैक्शन हैगी म्यूजियम की जिहड़ी खिच है वो इटसैल्फ जिहड़ी बिल्डिंग है वो एक यूनीक तरह की बिल्डिंग हैगी, यूनीक लुक है उहदी, तो वह बहुत वड्डी अट्रैक्शन हैगी है। खास करके जिहड़ी साडी न्यू जनरेशन है पिंडां विचों जिहड़े लोग शहरां च आ गए ने उहनां दे बच्चियां वास्ते बिल्कुल इत्थे लगता कि उन्होंने ये चीज़ें कदे वेखी ही नहीं। इस तरह साढ़े एन आर आई भरा ने उन्होंने फैमिली जी ने उन्होंने बच्चे ने जो इतने आते हैं उन्होंने वास्ते भी यह बहुत वड्डी अट्रैक्शन हैगी है। सो हुण असी पंजाब गवर्नमेंट की मदद नाल इस म्यूजियम नूं तो पंजाब की जो टूरिज्म डिपार्टमेंट है असी कोशिश कर रहे हैं कि पंजाब टूरिज्म के मैप के उत्ते आ जाए यह लोकेशन ता कि यह जरा सारा म्यूजियम हैगा वो पंजाब टूरिज्म डिपार्टमेंट के नाल लिंक हो जाए। सो ये नाल तो बहुत सारे जो विजिटर्स ने दूजिया स्टेट्स के विचों पंजाब के विचों तो दूजे कंट्रिया के विचों वो इत्थे आ जा सकणगे। खूबसूरती नाल दसाउंदी है जिसनों पंजाब दे नेचर आर्टिस्ट हरप्रीत सिंह संधू जी ने PAU दी कोलैबोरेशन नाल बनवाया है। उसनों समुचे संसार भर में रिलीज़ करन जा रहे हाँ। उम्मीद है कि तुहानू सारिआं नू इह डॉक्यूमेंट्री फिल्म बहुत पसंद आवेगी। पंजाब दा विरसा जो अज किते गुआचिया लगदा है पर इसे विरसे नू सदियां तो संभालिया होया है पंजाब खेतीबाड़ी यूनिवर्सिटी दे इस अजायब घर ने जिसकी एक एक चीज के विचों महक आती है पंजाब अते पंजाबीयत दी। लेकिन खुद किते लुक के बैठे हुए इसे म्यूजियम की अहमियत पूरी दुनिया नू दसन दे वास्ते पंजाब खेतीबाड़ी यूनिवर्सिटी अते पंजाब ते हरियाणा हाई कोर्ट के वकील हरप्रीत संधू ने एक खास उपराला किया। फोटोग्राफी के शौकीन वकील हरप्रीत संधू के वलों वर्ल्ड टूरिज्म डे के मौके के उपर एक खास डॉक्यूमेंट्री बनाई गई है जो पंजाब खेतीबाड़ी यूनिवर्सिटी के सहयोग के नाल बनाई गई है। इस खास म्यूजियम की अहमियत कुल दुनिया नू दसन दे वास्ते हरप्रीत संधू ने कड़ी मेहनत अते लगन दे नाल ये पूरी डॉक्यूमेंट्री तैयार की है जिस दे विच तुहानू पंजाब दे पिछोकड़ की झलक नज़र आएगी जिसनों पंजाब खेतीबाड़ी यूनिवर्सिटी ने सदियों तो अपने अंदर संजो के रख्या होया है। वर्ल्ड टूरिज्म डे दे मौके ते देखो पंजाब दी विरासत नूं दर्शाउंदी एक खास डॉक्यूमेंट्री।
ਲਓ ਜੀ ਜੀ ਆਇਆਂ ਨੂੰ ਮੈਂ ਕਹਿੰਦਾ ਸਹੀ ਮਹੀਨੇ ਦੇ ਵਿੱਚ ਆਪਾਂ ਆਪਣੇ ਅੰਦਰ ਝਾਤੀ ਮਾਰੀਏ ਵੀ ਸਾਡੀ ਪੰਜਾਬੀ ਦੇ ਤਿੰਨ ਹਲਫਾਜ਼ ਜੀ ਆਇਆਂ ਨੂੰ ਜਿਹੜਾ ਕਿ ਵੀ ਇੱਕ ਨਿੱਘਾ ਸਵਾਗਤ ਆ ਘਰ ਦੀ ਦਹਿਲੀਜ਼ 'ਤੇ ਇੱਕ ਪੰਜਾਬੀਆਂ ਦੀ ਇੱਕ ਪੰਜਾਬੀਅਤ ਦੀ ਹੋਂਦ ਉਹਦੀ ਪਹਿਚਾਣ ਇਸ ਅਜਾਇਬ ਘਰ ਦਾ ਜਿਹੜਾ ਫਾਊਂਡੇਸ਼ਨ ਸਟੋਨ ਹੈ ਉਹ ਡਾਕਟਰ ਐਮ ਐਸ ਰੰਧਾਵਾ ਜੀ ਨੇ 1 March 1971 ਨੂੰ ਰੱਖਿਆ ਸੀ ਅਤੇ ਇਸ ਦਾ ਉਦਘਾਟਨ ਸਰਦਾਰ ਖੁਸ਼ਵੰਤ ਸਿੰਘ ਜੀ ਨੇ 26 April 1974 ਵਿੱਚ ਕੀਤਾ ਸੀ ਅੱਜ ਲੋੜ ਹੈ ਲੁਧਿਆਣੇ ਸ਼ਹਿਰ ਦੇ ਜਿਹੜੇ ਸਕੂਲ ਨੇ ਚਾਹੇ ਪ੍ਰਾਈਵੇਟ ਨੇ ਚਾਹੇ ਸਰਕਾਰੀ ਨੇ ਵੀ ਉਹ ਬੱਚਿਆਂ ਨੂੰ ਆ ਕੇ ਇਹ ਮਿਊਜ਼ੀਅਮ ਜ਼ਰੂਰ ਦਿਖਾਉਣ ਤਾਂ ਕਿ ਉਹ ਆਪਣੇ ਪਿਛੋਕੜ ਨਾਲ ਜਾਣੂ ਹੋ ਸਕਣ ਸਤਿ ਸ਼੍ਰੀ ਅਕਾਲ ਮੈਂ ਅੱਜ ਇਹ ਮਿਊਜ਼ੀਅਮ ਆਇਆ ਹਾਂ ਇਹ ਮਿਊਜ਼ੀਅਮ ਜਿਹੜਾ ਕਿ ਸਾਡੇ PAU ਲੁਧਿਆਣਾ ਪੰਜਾਬ ਵਿੱਚ ਹੈਗਾ ਇਹ ਮਿਊਜ਼ੀਅਮ ਹੈਗਾ ਪੁਰਾਣੇ ਪੰਜਾਬੀ ਵਿਲੇਜਰਸ ਦੇ ਲਾਈਫ ਨਾਲ ਕੁਛ ਰਿਲੇਟਡ ਇਹ ਮਿਊਜ਼ੀਅਮ 'ਚ ਇੱਕ ਚੀਜ਼ ਇਹ ਮਿਊਜ਼ੀਅਮ ਬਹੁਤ ਇਤਿਹਾਸਿਕ ਹੈ ਅਤੇ ਇਹ ਮਿਊਜ਼ੀਅਮ ਮੈਨੂੰ ਪਿਛਲੇ ਕਈ ਦਿਨਾਂ ਤੋਂ ਲੱਗਦਾ ਸੀ ਕਿ ਮੈਨੂੰ ਇੱਥੇ ਆਉਣਾ ਹੈ ਅਤੇ 2-3 ਵਾਰ ਪਹਿਲਾਂ ਵੀ ਮੈਂ ਇੱਥੇ ਆਇਆ ਮੇਰੇ ਪਾਪਾ ਲੈ ਕੇ ਆਏ ਮੈਂ ਤਾਂ ਕਿਹਾ ਸੀ ਕਿ ਰਾਜਸਥਾਨ ਪਹੁੰਚ ਗਏ ਅਸੀਂ ਫੋਟੋਆਂ 'ਚ ਦੇਖਿਆ ਹੋਣਾ ਕਿ ਅਸੀਂ ਰਾਜਸਥਾਨ ਆਏ ਰਾਜਸਥਾਨ ਫੋਰਟਸ ਹੁੰਦੇ ਨੇ ਅਸੀਂ ਸਮਝਿਆ ਮੈਂ ਸੋਚਿਆ ਕਿ ਇੱਕ ਦਿਨ ਮੈਂ ਇੱਥੇ ਆ ਹੀ ਜਾਵਾਂ ਅਤੇ ਅੱਜ ਮੈਂ ਇੱਥੇ ਆਇਆ ਹਾਂ ਤਾਂ ਇਹ ਬਹੁਤ ਇਤਿਹਾਸਿਕ ਹੈਗਾ ਮੈਂ ਆਪਣੇ ਫਰੈਂਡਸ ਨੂੰ ਕਹਿਣਾ ਚਾਹੂੰਗਾ ਉਹਨਾਂ ਦੇ ਜਿਹੜੇ ਮਾਤਾ ਪਿਤਾ ਨੇ ਉਹ ਉਹਨਾਂ ਨੂੰ ਇੱਕ ਦਿਨ ਇੱਥੇ ਲੈ ਕੇ ਆਉਣ ਅਤੇ ਉਹ ਖੁਦ ਵੀ ਦੇਖਣ I think this is one of the most eminent monument which needs to be witnessed at least by the visitors who come to see Punjab. Pan Chakki Water Mill Vagde Pani De ਵਾਹ ਨਾਲ ਅਨਾਜ ਦਾਲਾਂ ਮਸਾਲੇ ਆਦਿ ਪਸੀਣ ਦੀ ਚੱਕੀ ਨੂੰ ਘਰਾਟ ਕਹਿੰਦੇ ਪਿੱਪਲ ਧੰਨ ਭਾਗ ਮੇਰੇ ਆਖੋ ਪਿੱਪਲ ਕੁੜੀਆਂ ਨੇ ਪੀਂਘਾਂ ਪਾਈਆਂ ਸੌਣ ਵਿੱਚ ਕੁੜੀਆਂ ਨੇ ਪੀਂਘਾਂ ਅਸਮਾਨ ਚੜਾਈ ਪੜ੍ਹੀਏ ਇਸ ਨੂੰ ਇਹ ਸੋਚ ਲੈ ਕੇ ਆਪਣੇ ਨਾਮ ਆਪਣੇ ਆਪਣੇ ਘਰਾਂ ਦੇ ਬਾਹਰ ਆਪਣੀ ਪੰਜਾਬੀ ਮਾਂ ਬੋਲੀ ਨਾਲ ਲਿਖੀਏ ਮੈਂ ਸਾਰਿਆਂ ਨਾਲੋਂ ਪਹਿਲਾਂ ਇਸ ਮਿਊਜ਼ੀਅਮ ਦੀ ਜਿਹੜੀ ਬਹੁਤ ਹੀ ਅਹਿਮੀਅਤ ਔਰ ਇੱਕ ਆਪਣੇ ਪਿਛੋਕੜ ਨਾਲ ਸਾਂਝ ਰੱਖਣ ਵਾਲੀ ਗੱਲ ਉਹ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਖਿੱਚੀਆਂ ਨੇ ਉਸਦਾ ਨਾਮ ਵੀ ਕਿੱਡੀ ਖੂਬਸੂਰਤੀ ਨਾਲ ਇੱਥੇ ਲਿਖਿਆ ਗਿਆ ਹੈ ਵੀ ਕਿੱਥੋਂ ਕਿੱਥੋਂ ਚੀਜ਼ਾਂ ਪ੍ਰਜ਼ਰਵ ਕੀਤੀਆਂ ਕਿੱਥੋਂ ਲਿਆਉਂਦੀਆਂ ਉਸਦੀ ਵੀ ਇੱਕ ਬਹੁਤ ਟ੍ਰਾਂਸਪੇਰੈਂਟ ਪਿਕਟੋਰੀਅਲ ਡਿਸਪਲੇ ਇੱਥੇ ਕੀਤੀ ਗਈ ਹੈ ਇਹ ਛੱਤ ਦੇਖੋ ਐ ਜਿਸ ਤਰ੍ਹਾਂ ਇੱਕ ਫੁਲਕਾਰੀ ਨੂੰ ਸਜਾ ਕੇ ਟੰਗਿਆ ਹੋ ਜਿਹਨੂੰ ਆਪਾਂ ਸਿਕਿਉਰਿਟੀ ਦੇ ਸੁਰੱਖਿਆ ਨਾਤੇ ਨਾਲ ਕਹਿ ਲਈਏ ਉਹ ਚਾਰ ਜਣੇ ਇੱਥੇ ਬਹਿ ਲਿਆ ਗਿਆ ਹੈ ਇੱਧਰ ਆਪਾਂ ਦੇਖੀਏ ਡਾਕਟਰ ਐਮ ਐਸ ਰੰਧਾਵਾ ਸਾਹਿਬ ਜਿਹੜੇ ਉਦੋਂ ਇਸ ਮਿਊਜ਼ੀਅਮ ਨੂੰ ਬਣਾ ਰਹੇ ਸੀ
ਢੱਕਵੇਂ ਨਾਲ ਫੁਲਕਾਰੀ ਪਾ ਕੇ ਇਹ ਸੰਦੂਕ ਰੱਖੀ ਆ। ਆਹੀ ਸੰਦੂਕਾਂ ਨੂੰ ਲੋਕ ਅੱਜ ਤਰਸਦੇ ਨੇ, ਵਿਆਹਾਂ 'ਤੇ ਲੱਖਾਂ ਰੁਪਇਆ ਖਰਚ ਕੇ ਇਹੋ ਜਿਹੀਆਂ ਸੰਦੂਕਾਂ ਪਾਲਦੇ ਨੇ ਰਾਜਸਥਾਨ 'ਚ ਜਾ ਕੇ। ਇਨਸਾਨ ਦੁਨੀਆ 'ਤੇ ਕੰਮ ਹਰ ਖੇਤਰ ਦੇ ਵਿੱਚ ਕਰਦਾ ਹੈ ਰੋਟੀ ਲਈ। ਅਲਫਾਜ਼, ਨਾਗਰਾ, ਢੋਲ, ਫਿਰ ਆਪਾਂ ਦੇਖੀਏ ਖੜਤਲਾ, ਚਿਮਟਾ, ਸਿਤਾਰ, ਹਾਰਮੋਨੀਅਮ, ਢੋਲਕੀ ਪਈ ਆ, ਢੋਲ ਪਏ ਆ, ਨਗਾਰੇ ਪਏ ਆ, ਛੱਜੇ ਆ, ਖੁੰਡੇ ਆ, ਮੌਲੀ ਆ, ਚਰਖਾ ਆ, ਗੜਵੀ ਆ, ਚਾਟੀ ਆ। ਘੜਾ, ਸਧਾਰਨ ਘੜਾ, ਰੱਖੇ ਦਾ ਮੁੱਲ ਦੇਖ ਲਓ। ਮੇਰੇ ਕੱਚੇ ਘੜੇ ਦੀ ਬੀੜੀ ਜੇ ਰੱਬ ਪਾਰ ਕਰੇ। ਇੱਕ ਪੁਰਾਣਾ ਰਸੋਈ ਘਰ, ਦਾਤ, ਤੌੜੀ, ਖਰਚਣੀ, ਤੌੜੀ ਪਈ ਆ, ਇਹ ਗੰਗਾ ਸਾਗਰ ਕਿੱਡਾ ਅੱਛਾ ਪੰਜਾਬੀ ਦਾ ਆਪਣਾ ਅਲਫਾਜ਼ ਆ ਜਿਹਨੂੰ ਆਪਾਂ ਇੰਗਲਿਸ਼ 'ਚ ਜੱਗ ਕਹਿੰਦੇ ਹਾਂ। ਫਿਰ ਆਪਾਂ ਲੋਟਾ। ਹੁਣ ਮੈਂ ਇੱਕ ਹੋਰ ਬੜੀ ਦਿਲਚਸਪ ਇਸ ਅਜਾਇਬ ਘਰ ਦੇ ਕਮਰੇ ਵਿੱਚ ਪਹੁੰਚ ਗਿਆ। ਐਗਰੀਕਲਚਰ ਇੰਪਲੀਮੈਂਟਸ, ਪੁਰਾਣੇ ਖੇਤੀ ਦੇ ਸੰਦ, ਵਾਹ, ਹੌੜਾ, ਤੁੰਗਲੀ, ਸਲੰਗ, ਪੱਠੇ ਕੱਟਣ ਵਾਲੇ ਦਾਤ, ਵਾਹ ਜੀ ਵਾਹ, ਐਡਾ। ਲੇਕਿਨ ਇਹ ਚੀਜ਼ ਨੂੰ ਮੈਂ ਕਹੂੰਗਾ ਇਸ ਖੇਤੀ ਦੇ ਸੰਦ, ਇਹਨਾਂ ਐਗਰੀਕਲਚਰ ਇੰਪਲੀਮੈਂਟਸ ਦਾ ਜਿਹੜਾ ਕਮਰਾ ਆ, ਇਹ ਵਾਕਈ ਹੀ ਬਹੁਤ ਇੱਕ ਦਿਲਚਸਪ ਔਰ ਦੇਖਣ ਵਾਲਾ ਅਜਾਇਬ ਘਰ ਦੇ ਵਿੱਚ। ਆਪਾਂ ਹੁਣ ਇਸ ਅਜਾਇਬ ਘਰ ਦੇ ਪਹਿਲੀ ਮੰਜ਼ਿਲ ਜਿਹੜੀ ਆ ਉਸ 'ਤੇ ਇੱਕ ਲਾਜਵਾਬ ਬਾਗ ਅਤੇ ਫੁਲਕਾਰੀਆਂ ਦੇ ਵਿਹੜੇ ਜਾ ਗਏ ਹਾਂ। ਲਓ ਜੀ ਦੇਖ ਲਓ, ਵਿਆਹ ਵਾਲੇ ਸਾਜ, ਕੱਪੜੇ, ਗਹਿਣੇ, ਲੱਥੇ, ਸਿਹਰਾ, ਪਟਿਆਰਾ, ਬੇਠੀਆਂ, ਫੁਲਕਾਰੀ, ਓੜ, ਕਿੱਥੇ ਦੇਖਣ ਨੂੰ ਮਿਲਦੇ ਨੇ ਇਹ ਅੱਜ ਸੀਨ। ਇਹ ਜਿਹੜੀ ਇੱਕ ਛੋਟੀ ਜਿਹੀ ਡਾਕੂਮੈਂਟਰੀ ਫਿਲਮ ਆ, ਇਸ ਦਾ ਇੱਕ ਮਕਸਦ ਇਹੀ ਹੈ ਵੀ ਇਸ ਮਿਊਜ਼ੀਅਮ ਆਫ ਰੂਰਲ ਲਾਈਫ ਆਫ ਪੰਜਾਬ, ਇਸ ਅਜਾਇਬ ਘਰ ਨੂੰ ਪੰਜਾਬ ਸਰਕਾਰ ਦੀ ਟੂਰਿਜ਼ਮ ਮੋਨੂਮੈਂਟ ਵਿੱਚ ਸ਼ਾਮਿਲ ਕਰਨਾ, ਸੋ ਦੈਟ ਜਿਹੜਾ ਵੀ ਕੋਈ ਪੰਜਾਬ 'ਚ ਵਿਜ਼ਿਟ ਕਰਦਾ ਉਸਨੂੰ ਇਹ ਪਤਾ ਹੋਵੇ ਵੀ ਲੁਧਿਆਣੇ ਸ਼ਹਿਰ ਵਿੱਚ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਇੱਕ ਬਹੁਤ ਹੀ ਪੁਰਾਣਾ ਔਰ ਉਸਦੇ ਪਿਛੋਕੜ ਦਾ ਇੱਕ ਅਜਾਇਬ ਘਰ ਆ ਜਿਸ ਨੂੰ ਉਹ ਦੇਖਣਾ ਨਾ ਭੁੱਲੇ। ਇਹੀ ਮੇਰਾ ਇੱਕ ਮਕਸਦ ਹੈ ਇਸ ਡਾਕੂਮੈਂਟਰੀ ਫਿਲਮ ਨੂੰ, ਔਰ ਇਹ ਅਜਾਇਬ ਘਰ ਬਹੁਤ ਜਲਦੀ ਪੰਜਾਬ ਟੂਰਿਜ਼ਮ ਦੀ ਇੱਕ ਅਸੀਂ ਮੈਪ 'ਤੇ ਲੈ ਕੇ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦਾ ਇਹ ਸ਼ਾਨਦਾਰ ਮਿਊਜ਼ੀਅਮ ਜਿੱਥੇ ਸਾਰੇ ਪੰਜਾਬੀਆਂ ਨੂੰ ਉਹਨਾਂ ਦੀ ਵਿਰਾਸਤ ਦਿਖਾਉਣ ਦਾ ਇੱਕ ਸੁਚੱਜਾ ਢੰਗ ਹੈ, ਉੱਥੇ ਹੀ ਫਿਲਮਾਂ ਬਣਾਉਣ ਵਾਲੇ ਅਦਾਕਾਰ ਅਤੇ ਡਾਇਰੈਕਟਰਸ ਦੇ ਵਾਸਤੇ ਵੀ ਇੱਕ ਚੰਗੀ ਲੋਕੇਸ਼ਨ ਸਾਬਿਤ ਹੋ ਸਕਦਾ ਹੈ ਜੋ ਪੰਜਾਬੀ ਵਿਰਸੇ ਨੂੰ ਇੱਕੋ ਜਗ੍ਹਾ ਦੇ ਉੱਤੇ ਕੰਪਲੀਟ ਤੌਰ 'ਤੇ ਦਿਖਾ ਸਕਦੇ ਨੇ। ਉਮੀਦ ਹੈ ਕਿ ਫਿਲਮ ਦੇਖਣ ਦੇ ਬਾਅਦ ਪੰਜਾਬੀਆਂ ਦੇ ਨਾਲ ਨਾਲ ਫਿਲਮੀ ਸਿਤਾਰਿਆਂ ਅਤੇ ਪ੍ਰੋਡਿਊਸਰਸ ਅਤੇ ਨਿਰਮਾਤਾ ਤੱਕ ਵੀ ਇਹ ਸੰਦੇਸ਼ ਪਹੁੰਚੇਗਾ ਕਿ ਲੁਧਿਆਣਾ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਇਸ ਮਿਊਜ਼ੀਅਮ ਦੇ ਵਿੱਚ ਜਿਸ ਤਰ੍ਹਾਂ ਪੰਜਾਬ ਨੂੰ ਅਤੇ ਪੰਜਾਬੀਅਤ ਨੂੰ ਸੰਜੋ ਕੇ ਰੱਖਿਆ ਗਿਆ ਉਸਨੂੰ ਕੁੱਲ ਦੁਨੀਆ ਨੂੰ ਦਿਖਾਉਣ ਦੀ ਲੋੜ ਹੈ।
डॉक्टर एम एस रंधावा दे वल्लों इस पूरे म्यूजियम नू बनाया गया अते अज तक इस नू बड़े सुचज्जे ढंग दे नाल मेंटेन कीता गया ता जो इत्थे आउण वाला हर शख्स खुद नू माणमत्ता महसूस कर सके। हरप्रीत संधू अते एग्रीकल्चर यूनिवर्सिटी दी कोलैबोरेशन दे नाल इस डॉक्यूमेंट्री दे जरिए बयान करन दी कोशिश कीती गई है ता जो लखां करोड़ां लोकां तक इस म्यूजियम दी अहमियत नू पहुंचाया जा सके।